ਵਰਲਪੂਲ ਕੰਪਨੀ ਦਾ ਸਕ੍ਰੈਚ ਵਾਲਾ ਮਾਲ ਹੈ ਮੇਰਾ ਵੀਰ। ਇਹ ਭਵਾਨੀਗੜ੍ਹ ਸਕ੍ਰੈਚ ਸਟੋਰ ਤੇ ਤੁਹਾਡਾ ਸਵਾਗਤ ਹੈ। ਮਾਲ ਦੇਖ ਸਕਦੇ ਹੋ, ਕਰ ਲੈ ਮੇਰੀ ਗੱਲ, ਸਕ੍ਰੈਚ ਵਾਲਾ ਮਾਲ ਹੈ। ਕੰਡੀਸ਼ਨ ਮਾਲ ਦੀ ਦੇਖ ਸਕਦੇ ਹੋ, ਤਿੰਨੇ ਬੈਲਟਾਂ ਵਾਲਾ ਮਾਲ ਹੈ। ਜਿਹੜੇ ਕਹਿੰਦੇ ਨੇ ਪੁਰਾਣਾ ਹੋਊਗਾ ਫਲਾਣਾ ਹੋਊਗਾ, ਤਾਂ ਮਾਲ ਦੇਖ ਲੈ। ਆਹ ਡੈਂਟ ਹੈ ਵੀਰੇ ਮਾੜਾ ਜਿਹਾ, ਆਹ ਦੇਖ, ਆਹ ਦਿਖਾ ਦੇ। 355 ਲੀਟਰ ਦਾ ਫਰਿੱਜ ਹੈ ਇਹ। 26-27 ਹਜ਼ਾਰ ਦਾ ਦੇ ਦਾਂਗੇ। ਮਾਰਕੀਟ ਰੇਟ ਨਾਲ 10-15 ਹਜ਼ਾਰ ਦਾ ਕਰਤਾ ਫਾਇਦਾ ਵੀਰੇ। ਆਜੋ, ਆਉਣਾ ਕਿੱਥੇ ਹੈ? ਸਕ੍ਰੈਚ ਸਟੋਰ, ਕਾਲਾ ਫਰਿੱਜ ਵਾਲਾ, ਭਵਾਨੀਗੜ੍ਹ।